दिल चरिया समुंदरों डूंगे ते कौन दिला दिया जाने ओ अस्सलाम वालेकुम नाज़रीन तुहाडी खिदमत जे हाजरे खिदमत ए मंजर अमीन प्रोग्राम दिल दियां गल्लां लै के दिल दियां गल्लां प्रोग्राम लै के असीं तुहाडी खिदमत च हाजर हाँ। नाज़रीन ए वे रिज़वी प्रोडक्शन की तरफ तो यूट्यूब का चैनल है साडा माशाल्लाह ते असीं इत्थे हर मेहमान बुलाने हाँ ओ जिहदे दिल दे विच बहुत गल्लां ने लेकिन वो अपनी गल किसी नूं दस नहीं सकिया। असीं अज इस प्लेटफॉर्म ते हर वो बंदा बुला रहे हैं जिहड़ा आ के अपने दिल दे विचों अपना गुबार कढ़े। हो सकता वह कोई भला हो जाए, हो सकता उहदी किसे नाल सुलह हो जाए, हो सकता उहदा कारोबार ठीक हो जाए। तो इस वास्ते असी इस अवेयरनेस इस प्रोग्राम नूं साडा मकसद इह है कि सानूं और तुहानूं सारिआं नूं अवेयरनेस आ जाए। तो तुहाडे अगे रिक्वेस्ट है कि साडे इस चैनल नूं सबसक्राइब करो, इहनूं लाइक करो, इहनूं शेयर करो ताकि साडी इह गल पूरी दुनिया 'च फैल जाए। यकीन करो असी चाहते हैं सारे असी चाहते हैं कि पूरी दुनिया से अमन हो जाए और अमन किस तरह होएगा, अमन होएगा भाईचारे नाल। तो भाईचारे किस तरह होएगा कि जो सा दिल साफ हो जाए। साडे दिल च बड़ियां गल्लां ने असी कढ़दे ही नहीं, असी नहीं कढ़दे, अंदर रहिंदियां ने। असी अल्लाह दे भी चोर ते बंदियां दे भी चोर, हर बंदा दूजे बंदे नाल नाराज़ होया फिरन डिया है जी। तो जो तक असी गल नहीं करांगे, उन्हें नहीं दसांगे, साडी नाराजगी दूर नहीं हो सकती। गल लंबी हो गई है कि मेरे अज दे मेहमान ने मेरे बड़े प्यारे दोस्त मेरे साथी यानी 38 साल तो वो शो पीस दे अपना शोबे नाल मुंसलिक ने। तो अज मैं उन्हें अगे रिक्वेस्ट की थी कि मेहनत तरला किया कि मुनव्वर दीवाना साहब अज थोड़ा जहा मैं टाइम दियो। तो कह लगे मैं कहूँगा कि मैं कहना की मैं तुम आओ तो सही ते आओ तानू असी मिलाइए अपने दोस्त मुनव्वर दीवाना साहब। मुनव्वर दीवाना साहब अस्सलाम वालेकुम। वालेकुम अस्सलाम मंजर साहब, माशाल्लाह की हाल चाल है जी? अल्लाह का शुक्र है जी। सर तुहाडी बड़ी मेहरबानी, तुसी साडी रिक्वेस्ट ते सानू टाइम दित्ता वे ते साडे प्रोग्राम च तुसी आए हो। ते मैनू पता है कि तुहानू किसे नाल कोई गिला नहीं, कोई शिकवा नहीं। मैं जानना तुसी दरवेश आदमी हो, फिर भी इंसान है, चूंकि इंसान दे कोलों कोई गलती हो जाती, किसी कोलों गलती हो जाती, वो दिल च लै के बह जाता वे। तो मैं तुहानू ये पहला सवाल ये करांगा कि तुहाडी ये 38 साल जिंदगी जिहड़ी तुसी अपना शो पे दित्ती है जी जी, ठीक है जी। एक तो ये दसना वे कि 38 साल दे विच तुसी इत्थों की खटिया, की नुकसान किया, और 38 साल विच तुसी वाश की किया। अज सब पहली गल तो है कि 38 साल च पहचान तो बनी। अच्छा, अगर तुसी भी बुलाया तो इस काम के मुताबिक ही मैंने बुलाया। हाँ बिल्कुल सही, ठीक है ना। अगर शो पीछे ना होता तो मैं कोई ना जानता मुनव्वर दीवाना कौन है। बिल्कुल ठीक है। खरे पति भी होता तो सैड से होता, किसी की पता मुनव्वर दीवाना कौन है। इस फील्ड च आए लोगों को पता लगा कि मुनव्वर दीवाना भी कोई एक्टर है। तो यह पहचान बन जानी ही अज सब बड़ी गल है। पहचान बनती है कोई, कितना पैसा दुनिया देखो, पता ही नहीं है कितने आए हो, की नाम है उसका, अजय रुपया बड़ा करपति। इस काम च पहचान तो बनी है, नाम तो बनया ना, कि कोई मुनव्वर दीवाना भी है। नहीं तुहाडी गल ठीक है, नाम बन गया, पहचान बन गई, ये नाम दे नाल पहचान दे नाल बंदा रजदा नहीं जी जी। बिल्कुल, ये नाल बंदे की मुआशी हालत ठीक नहीं ना होती जी जी। बिल्कुल गल समझ गए हो, मेरी गल सुटना पाना जी जी। ਇਹ ਨਾਲੇ ਨਾਂ ਦੇ ਨਾਲ ਤੇ ਆਪਣੇ ਪਛਾਣ ਦੇ ਨਾਲ ਘਰ ਨਹੀਂ ਚੱਲਦੇ। ਮੈਂ ਤੁਹਾਨੂੰ ਸਭ ਸਵਾਲ ਕਰਨਾ ਚਾਹੁੰਦਾ ਵਾਂ ਕਿ 38 ਸਾਲਾ ਜ਼ਿੰਦਗੀ ਜਿਹੜੀ ਤੁਸੀਂ ਸ਼ੋਭੇ ਨੂੰ ਦਿੱਤੀ ਹੈ ਉਹਦੇ ਵਿੱਚ ਤੁਸੀਂ ਖਟਿਆ ਕੀ ਹੈ, ਮੈਨੂੰ ਇਹ ਦੱਸ ਦਿਓ ਬਸ। ਹਾਂਜੀ ਸਰ, ਮੈਂ ਤੇ ਇਹ ਨਿਚੋੜ ਕੱਢਿਆ ਸੀ ਕਿ 38 ਸਾਲ ਅਗਰ ਰੇੜੀ ਵੀ ਲਾਈ ਹੁੰਦੀ ਤਾਂ ਕਰੋੜਪਤੀ ਹੋਣਾ ਸੀ। ਹਾਂ ਦੇਖੋ ਸਹੀ ਗੱਲ ਹੈ, ਤੇ ਪੁੱਛ ਲਓ ਤੇ ਦੱਸਣੀ ਪੈਣੀ ਹੈ ਨਾ। 38 ਸਾਲ ਅਗਰ ਰੇੜੀ ਵੀ ਲਾਈ ਹੁੰਦੀ अरब तक करोड़पति होना सी ना। इस फील्ड के पीछे मेहनत बहुत है। अच्छा, पता किसी भी नहीं गा कामयाब किन्ने होना है। जेड़ा तो हिट हो गया, सुपरस्टार बन गया,
ਉਹਦੇ ਤੇ ਅਗਲੇ ਪਿਛਲੇ ਦੀ ਸਾਰੀ ਜ਼ਿੰਦਗੀ ਸਵਰ ਗਈ। ਅੱਛਾ। ਤੇ ਜਿਹੜਾ ਨਾ ਹਿੱਟ ਹੋਇਆ ਆਸਤਾ ਆਸਤਾ ਚੱਲ ਰਿਹਾ ਚਲਾ ਰਿਹਾ ਉਹਦੀ ਦੋਤਾ ਜ਼ਿੰਦਗੀ ਬਹੁਤ ਮੁਸ਼ਕਲ ਆ ਸਾ। ਉਹਦਾ ਨਾ ਘਰ ਦਾ ਖਰਚਾ ਪੂਰਾ ਹੁੰਦਾ ਜੇ ਨਾ ਕੋਈ ਗੈਲਨ ਪੂਰਾ ਹੁੰਦਾ ਜੇ ਘਰ 'ਚ ਲੜਾਈ ਹੋਣ ਕੱਖ ਵੀ ਨਹੀਂ ਜਾਏਗਾ। ਜਿਹਦਾ ਨਾਂ ਨਹੀਂ ਬਣਿਆ ਨਾ ਉਹ ਰੁਲਦਾ ਹੀ ਪਿਆ ਜੀ। ਨਹੀਂ ਤੁਹਾਡੀ ਗੱਲ ਮੈਂ ਕੱਟਦਾ ਹਾਂ। ਮੈਨੂੰ ਇਹ ਦੱਸੋ ਅਗਰ ਉਹ 38 ਸਾਲਾਂ ਦੇ ਵਿੱਚ ਬਗੌਲ ਤੁਹਾਡੇ ਸੁਪਰ ਸਟਾਰ ਨਹੀਂ ਬਣਿਆ ਜਾਂ ਉਹ ਉਸ ਲੈਵਲ 'ਤੇ ਨਹੀਂ ਆਇਆ ਕਿ ਬਹੁਤੇ ਪੈਸੇ ਕਮਾ ਸਕੇ, ਤੇ ਇਹਦੇ ਵਿੱਚ ਉਹ ਕਸੂਰ ਕਿਹਦਾ? ਉਹ ਤਾਂ ਆਪਣਾ ਕਸੂਰ ਨਹੀਂ। ਅੱਜ ਸਾਨੂੰ ਖੇੜੇ ਨਸੀਬਾਂ ਦੀ ਨਸੀਬਾਂ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਜਾਏਗਾ ਯਾਰ। ਇਹਦੇ 'ਚ ਨਸੀਬਾਂ ਦੀ ਗੱਲ ਨਹੀਂ। ਜਦੋਂ ਤੁਸੀਂ ਵਹਿੰਦੇ ਹੋ ਮੇਰਾ ਇੱਥੇ ਐਡਜਸਟਮੈਂਟ ਨਹੀਂ ਹੋ ਰਹੀ ਤੇ ਤੁਸੀਂ ਆਪਣਾ ਸ਼ੋਭਾ ਤਬਦੀਲ ਕਰ ਲਓ। ਬਹੁਤ ਜ਼ਿਆਦਾ ਫਨਕਾਰ ਨੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਸ਼ੋਭਾ ਚੇਂਜ ਕਰੀ। ਅੱਛਾ। ਇਹ ਐਸਾ ਕੀੜਾ ਜਿਹਾ ਟਿੰਗਾ ਇਹ ਕੰਮ ਨਹੀਂ ਜੇ ਕਰਨ ਦਿੰਦਾ ਕੋਈ ਹੋਰ। ਅੱਛਾ ਅੱਛਾ ਅੱਛਾ। ਬੜੇ ਬੜਿਆਂ ਨੇ ਕੋਸ਼ਿਸ਼ ਕੀਤੀ, ਮੈਂ ਰੇੜੀ ਲਾ ਲਾ, ਮੈਂ ਪਹਿਲਾਂ ਗੱਲਾਂ ਹੀ ਕੀਤੀਆਂ, ਕੰਮ ਨਹੀਂ ਕੀਤਾ। ਮੇਰੇ ਸਮੇਤ ਫਨਕਾਰ ਨੇ ਮੈਂ ਲਾ ਲਾਂਗਾ, ਮੈਂ ਕਰ ਲਾਂਗਾ, ਮੈਂ ਉਹ ਕਰ ਲਾਂਗਾ। ਜਿਹੜਾ ਐਕਟਿੰਗ ਦਾ ਕੀੜਾ ਹੈ ਨਾ ਇਹਨੇ ਘਰ ਬਰਬਾਦ ਕਰਤੇ, ਲੱਗੇ ਕੀੜਾ ਨਹੀਂ ਮਰਨ ਰਿਹਾ। ਯਾਨੀ ਤੁਹਾਡਾ ਮਤਲਬ ਇਹ ਹੈ ਕਿ ਇਹ ਰੋਗ ਹੈ ਜੀ, ਇਹ ਨਸ਼ਾ ਬਹੁਤ ਵੱਡਾ, ਇਹ ਲੱਤ ਹੈ, ਇਹ ਨਹੀਂ ਲੱਤ ਦੀ ਜੀ ਜੀ। ਇਹ ਤੇ ਮੈਂ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਵੇ ਕਿ ਜਦੋਂ ਮੈਂ ਡਰਾਮੇ 'ਚ ਕੰਮ ਕਰਨਾ ਸਾਂ ਤੇ ਮੈਨੂੰ ਇੰਜ ਲੱਗਦਾ ਸੀ ਜਿਵੇਂ ਮੈਂ ਇੰਜ ਹੀ ਰਹਿਣਾ। ਅੱਛਾ, ਨਾਲੇ ਹੋਰ ਮੈਂ ਤੁਹਾਨੂੰ ਗੱਲ ਦੱਸ ਦਿਆਂ ਕਿ ਮੇਰੀ ਸਟ੍ਰੈਟਜੀ ਇਹ ਹੈ ਕਿ ਸੁਪਰ ਸਟਾਰ ਹਿੱਟ, ਮੈਂ ਸਮਝਦਾ ਕਿ ਸੁਪਰ ਸਟਾਰ ਉਹ ਬੰਦਾ ਵੇ ਜਿਹੜਾ ਰੈਗੂਲਰ ਕੰਮ ਕਰ ਰਿਹਾ, ਉਹ ਭਾਵੇਂ ਲੱਖ ਕਮਾ ਰਿਹਾ ਭਾਵੇਂ ਹਜ਼ਾਰ ਕਮਾ ਰਿਹਾ। ਮੈਂ ਤੇ ਸਮਝਦਾ ਕਿ ਸੁਪਰ ਸਟਾਰ ਉਹ ਵੇ। ਸੁਪਰ ਸਟਾਰ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ 10 ਲੱਖ ਰੁਪਏ ਕਮਾਉਣ ਲੱਗ ਪਏ ਹੋ, ਹੈ ਨੀ, ਤੇ ਤੁਸੀਂ ਸੁਪਰ ਸਟਾਰ ਹੋ ਗਏ ਹੋ। ਮੈਂ ਸਮਝਦਾ ਕਿ ਦੇਖੋ ਇੱਕ ਗੱਲ ਯਾਦ ਰੱਖਣਾ, ਐਕਟਰ ਜਾਂ ਹੁੰਦਾ ਤੇ ਜਾਂ ਨਹੀਂ ਹੁੰਦਾ, ਜਾਂ ਹੁੰਦਾ ਨਹੀਂ ਹੁੰਦਾ। ਸਾਡੇ ਬੇਸ਼ੁਮਾਰ ਐਕਟਰ ਨੇ ਜਿਨ੍ਹਾਂ ਨੇ ਇਸ ਕੰਮ ਨੂੰ ਸਟਾਰਟ ਕੀਤਾ, ਐਂਟਰ ਹੋਏ ਤੇ ਉਹਨਾਂ ਨੇ ਆ ਕੇ ਜਦੋਂ ਇੱਕ ਦੋ ਡਰਾਮੇ 'ਚ ਕੰਮ ਕੀਤਾ ਜਾਂ ਕਿਸੇ ਫਿਲਮ 'ਚ ਕੰਮ ਕੀਤਾ ਜਾਂ ਟੀਵੀ 'ਤੇ ਕੰਮ ਕੀਤਾ, ਉਸ ਤੋਂ ਬਾਅਦ ਉਹਨਾਂ ਖੁਦ ਫੈਸਲਾ ਕਰ ਲਿਆ ਕਿ ਯਾਰ ਇਹ ਸਾਡਾ ਕੰਮ ਨਹੀਂ ਹੈਗਾ। ਇੱਕ ਨਹੀਂ, ਉਹ ਕਿੰਨੇ ਹੀ ਲੜਕੇ ਨੇ ਜਿਹੜੇ ਕਿ ਇਸ ਟਾਈਮ ਆਪਣਾ ਕਾਰੋਬਾਰ ਕਰ ਰਹੇ ਨੇ ਔਰ ਮਾਸ਼ਾਅੱਲਾ ਬਿਹਤਰੀਨ ਨੇ। ਇਸ ਵਾਸਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਜੋ ਤੁਸੀਂ ਕੰਮ ਕੀਤਾ ਡਾਊਨਫਾਲ ਵਿੱਚ ਆਇਆ ਜੀ ਜੀ, ਤੁਸੀਂ 7 ਸਾਲ ਵਿਹਲੇ ਗਏ ਵਿੱਚ, ਬਿਲਕੁਲ, ਤੇ ਤੁਹਾਨੂੰ ਇਹ ਨਹੀਂ ਲੱਗਾ ਯਾਰ ਮੈਂ ਇੱਥੇ ਫਿੱਟ ਨਹੀਂ ਹੈਗਾ? ਬਿਲਕੁਲ ਲੱਗਾ ਹੈ, ਮੈਂ ਇੱਥੇ ਫਿੱਟ ਨਹੀਂ ਹੈਗਾ। ਫਿਰ ਨਿਕਲ ਜਾਣਾ ਸੀ ਵਿੱਚੋਂ? ਨਿਕਲ, ਦੇਖੋ ਭਾਈ ਸਾਹਿਬ, ਨਿਕਲਣ ਵਾਸਤੇ ਕੁਛ ਚਾਹੀਦਾ ਹੈ। ਪਹਿਲੇ ਤਾਂ ਕੋਈ ਇੱਥੇ ਮਾਮਲਾ ਤਾਂ ਨਹੀਂ ਕਰਨਾ, ਪੈਸਾ ਹੈਗਾ ਸੀ, ਕੋਈ ਕੰਮ ਕਰਕੇ ਬੈਠ ਜਾਈਏ, ਕੁਛ ਕਰ ਲਈਏ, ਪਰ ਕਾਰ ਨੂੰ ਤੋਹਫਤ ਕਿੱਥੇ ਹੈਗਾ ਮੈਨੂੰ ਦੱਸੋ ਆਪਣੇ, ਤੁਸੀਂ ਇਮਾਨ ਨਾਲ। ਅੱਜ ਜਿਸ ਤਰ੍ਹਾਂ ਸਿਸਟਮ ਲੋਕਡਾਊਨ ਦਾ ਚੱਲ ਰਿਹਾ ਹੈ, ਗੌਰਮੈਂਟ ਨੇ ਹਰ ਇੱਕ ਦਾ ਖਿਆਲ ਕੀਤਾ ਹੈ, ਫਨਕਾਰ ਦਾ ਕੀਤਾ ਕਿਸੇ ਨੇ? ਦੱਸੋ ਮੈਨੂੰ, ਇਹ ਦੱਸੋ, ਮੈਂ ਇੱਕ ਵਾਰ ਜ਼ਰਾ ਮਾਫੀ ਨਾ ਸਾਹਿਬ, ਫਨਕਾਰ ਨੂੰ ਤਾਂ ਪਹਿਲੇ ਨੰਬਰ ਇਨਸਾਨ ਹੀ ਨਹੀਂ ਸਮਝਣ ਲਈ, ਹਰ ਚੀਜ਼ ਨੂੰ ਖੋਲ ਲਿਆ, ਹਰ ਚੀਜ਼ ਦੇ ਵੱਲ ਧਿਆਨ ਕੀਤਾ ਹੈ, ਫਨਕਾਰ ਵੱਲ ਨਹੀਂ ਧਿਆਨ ਕਰਦੇ ਪਏ ਯਾਰ, ਉਹਨਾਂ ਦੇ ਬੱਚੇ ਨਹੀਂ ਹੈਗੇ ਫਨਕਾਰਾਂ ਦੇ, ਹੈ ਸਾਰੀ ਦੁਨੀਆ ਨੂੰ ਆਸਾਨ ਵਾਲੇ ਆਪ ਘਰਾਂ 'ਚ ਰਹਾਉਣ ਡੇ ਨੇ, ਇਹਨਾਂ ਬਾਰੇ ਕੋਈ ਸਿਸਟਮ ਬਣਾਓ ਨਾ ਉਹਨਾਂ ਦਾ ਕਿ ਕਿਵੇਂ ਇਹਨਾਂ ਨੂੰ ਚਲਾਉਣਾ। ਚਲੋ ਬੰਦ ਕਰਤਾ, ਮੰਨ ਲਿਆ ਜੀ ਲੋਕਡਾਊਨ ਹੈ ਜੀ, ਥੀਏਟਰ ਬੰਦ ਹੈ, ਉਹਦਾ ਸਿਸਟਮ ਤਾਂ ਬਣਾਓ ਕਿਸ ਤਰ੍ਹਾਂ ਉਹਨਾਂ ਨੂੰ ਘਰਾਂ 'ਚ ਪਹੁੰਚਾਉਣਾ ਜੇ, ਕਿਸ ਤਰ੍ਹਾਂ ਉਹਨਾਂ ਦੀ ਮੇਨਟੇਨ ਕਰਨੀ, ਇਹਨਾਂ ਦੇ ਬੱਚਿਆਂ ਦਾ ਮਾਮਲਾ ਚੱਲਦਾ ਰਹੇ। ਭਾਈ ਸਾਹਿਬ ਆਸਾਨ ਵਾਲੇ ਰੋਣਗੇ ਤਾਂ ਫਿਰ ਕੀ ਬਣੇਗਾ? ਨਾ ਵੀਰ, ਇੱਥੇ ਅਸੀਂ ਲਵਾਂਗੇ ਇੱਕ ਵਕਫਾ, ਵਕਫੇ ਤੋਂ ਬਾਅਦ ਇਨਸ਼ਾਅੱਲਾ ਫਿਰ ਹਾਜ਼ਰ ਹੋਵਾਂਗੇ। ਦਿਲ ਦੀਆਂ ਗੱਲਾਂ ਪੋਸਟ ਮੰਜ਼ਰ ਅਦੀਨ, ਤੁਹਾਡਾ ਖਾਦਮ ਇਨਸ਼ਾਅੱਲਾ, ਇਹੋ ਜਿਹੇ ਮਹਿਮਾਨ ਸਾਡੇ ਕੋਲ ਆਉਂਦੇ ਰਹਿਣਗੇ। ਦਿਲ ਦਰਿਆ ਸਮੁੰਦਰੋਂ ਡੂੰਘੇ ਤੇ ਕੌਣ ਦਿਲਾਂ ਦੀਆਂ ਜਾਣੇ, ਹਾਂਜੀ ਉਹ ਸਾਰਾ ਮੇਰੀ ਗੱਲ ਸੁਣੋ। ਜਿਹੜਾ ਬੰਦਾ ਵੀ ਹੁੰਦਾ ਵੀ ਆ ਕਹਿੰਦਾ ਵੀ ਜੀ ਲਾਕਡਾਊਨ ਹੈਗਾ ਵੇ ਤੇ ਇਹਨਾਂ ਨੂੰ ਫਨਕਾਰਾਂ ਦਾ ਖਿਆਲ ਕਰਨਾ ਚਾਹੀਦਾ ਵੇ, ਗੱਲ ਇਹ ਵੇ ਕਿ ਫਨਕਾਰ ਜਿਹੜੇ ਨੇ ਇਹ ਆਪਣਾ ਖਿਆਲ ਆਪ ਕਿਉਂ ਨਹੀਂ ਕਰਦੇ? ਪੁੱਛੋ ਕਿਉਂ ਜੀ ਜੀ ਦੱਸੋ। ਦੇਖੋ ਤੁਹਾਡੇ, ਮੈਂ ਤੁਹਾਡੀ ਮਿਸਾਲ ਦਿੰਦਾ ਵਾਂ, ਮਾਸ਼ਾਅੱਲਾ ਚਲੋ ਤੁਸੀਂ ਨਹੀਂ ਸੁਪਰ ਸਟਾਰ ਹਿੱਟ ਨਹੀਂ, ਤੁਸੀਂ ਰੈਗੂਲਰ ਕੰਮ ਕਰਦੇ ਹੋ, ਠੀਕ ਹੈ ਜੀ, ਰੈਗੂਲਰ ਜੇ ਤੁਹਾਡੀ ਇੰਨੀ ਕੁ ਆਮਦਨ ਮਾਸ਼ਾਅੱਲਾ ਹੋ ਜਾਂਦੀ ਹੈ ਤਾਂ ਤੁਹਾਡੇ ਘਰ ਦਾ ਗੁਜ਼ਾਰਾ ਬਿਹਤਰੀਨ ਹੋ ਜਾਂਦਾ, ਠੀਕ ਹੈ ਜੀ। ਅਤੇ ਦੂਸਰਾ ਕਿਸੇ ਵੇਲੇ ਕੋਈ ਐਸਾ ਡਰਾਮਾ ਮਿਲ ਜਾਂਦਾ ਹੈ ਆਊਟਡੋਰ ਦਾ ਦੂਜੇ ਸ਼ਹਿਰ 'ਚ ਜਿੱਥੇ ਪੈਸੇ ਬਹੁਤੇ ਮਿਲ ਜਾਂਦੇ ਨੇ,
और बेस्तर इंज ही होंगे असं भी काम करते रहे हैं सू भी इन्ने पैसे मिलते सन कि असी बड़े खुशहाल अलहमदुल्ला और असी भी संभालिया नहीं पैसा असी भी संभालिया नहीं लेकिन मेरे हिसाब न यानी कुछ ना कुछ सेफ्टी और बचत जरूर होंगी है मैं समझागा कि ये थोड़ा भी कसूर है भाई साहब संभालने जो होंगे ना पैसे संभालने वाले हाँ जी वो आए ही नहीं गए अच्छा ठीक है सिस्टम चलता रहा ओके ठीक होंगे ना संभालने वाले वो तो आए नहीं तुम गल की जी सिस्टम चल जाता एक आदमी कमाता पे 30,000 रुपया महीना ठीक हो गया इस हुकूमत ने उन्होंने लैंदा 60,000 महीने च माशाल्लाह वो 30,000 कितों ले आए चोरियां करे डकैतियां करे की करे कहता ना आउटडोर या इस तरह सिस्टम एल भी तो कोई गल की जाए ना दसो इस बारे मतलब गुजारा ਤੁਹਾਡਾ हो सकता है अगर महंगाई ना हो जी जी हर बंदे का हो सकता मेरा नहीं अच्छा हर बंदे का गुजारा हो सकता है अगर महंगाई ते कंट्रोल हो वे तुहानू पता है इस गल दा कि हर दौर दे असीं बचपन तों सुनदे आ रहे हैं कि यार पहला दौर अच्छा इन्हीं की वजह ਅੱਜ ਸਾਹਿਬ ਬੜਾ ਫਰਕ ਸੀ ਉਸ ਦੌਰ 'ਚ ਤੇ ਇਸ ਦੌਰ 'ਚ ਤੁਸੀਂ ਮੰਨੋਗੇ ਯਾਰ ਮੈਂ ਨਹੀਂ ਕਹਿੰਦਾ ਕਿ ਫਰਕ ਸੀ ਮੈਂ ਕਹਿ ਰਿਹਾ ਹਾਂ ਕਿ ਅਸੀਂ ਹੁਣ ਕਹਿ ਰਹੇ ਹਾਂ ਕਿ ਪਹਿਲਾ ਦੌਰ ਅੱਛਾ ਸੀ ਉਹ ਪਿਛਲੇ ਦੌਰ 'ਚ ਉਦੋਂ ਪਹਿਲਾਂ ਅੱਛਾ ਸੀ ਇਹਦਾ ਮਤਲਬ ਇਹ ਕਿ ਹਰ ਦੌਰ ਦੇ ਵਿੱਚ ਸਾਡੀ ਪਰੇਸ਼ਾਨੀ ਵਧਦੀ ਇਸ ਵਕਤ ਮੌਜੂਦਾ ਬਹੁਤ ਪਰੇਸ਼ਾਨੀ ਵਧੀ ਹੈ ਜੀ ਸਾਹਿਬ ਅੱਛਾ ਜੀ ਤੁਹਾਡੇ ਸਾਹਮਣੇ ਜੋ ਹੋਣ ਲਿਆ ਤੁਹਾਨੂੰ ਵੀ ਨਜ਼ਰ ਆ ਰਿਹਾ ਦੁਨੀਆ ਨਜ਼ਰ ਨਹੀਂ ਆ ਰਿਹਾ ਘਰ 'ਚ ਕੀ ਹਾਲਾਤ ਲੋਕਾਂ ਦੇ ਭੁੱਖ ਨਾਲ ਹੋ ਗਏ ਨੇ ਮਹਿੰਗਾਈ ਨੇ ਕੀ ਕਰ ਦਿੱਤਾ ਡੈਂਗੀ ਆਇਆ ਉਹਦੇ ਬਾਅਦ ਆਪਣਾ ਉਹ ਆ ਗਿਆ ਜੀ ਦੇ ਜੋ ਫੰਡ ਦੇ ਉਹ ਡੈਮ ਦਾ ਅੱਛਾ ਕਰੋਨਾ ਫੰਡ ਇਹ ਸਾਰੇ ਫੰਡ ਕਿੱਥੇ ਨੇ ਨਹੀਂ ਨਹੀਂ ਉਹ ਤੁਹਾਡੇ ਕੋਲ ਤੇ ਫੰਡ ਨਹੀਂ ਮੰਗਣ ਦੇ ਹੋ ਉੱਤੇ ਆਵਾਮ ਅਸੀਂ ਪਾਕਿਸਤਾਨੀ ਆ ਮੁਸਲਮਾਨ ਆ ਸਾਡੇ ਭਰਾਵਾਂ ਕੋਈ ਮੰਗਿਆ ਗਿਆ ਅੱਜ ਸਾਹਿਬ ਤੁਹਾਡਾ ਮਤਲਬ ਇਹ ਵੇ ਕਿ ਜੇ ਤੁਹਾਡੇ ਕੋ ਉਹਨਾਂ ਮੰਗਿਆ ਜਾਂ ਉਹਨਾਂ ਅਪੀਲ ਕੀਤੀ ਹੈ ਤੇ ਤੁਹਾਡੇ 'ਚ ਇਹ ਖੈਰ ਸਗਲ ਦਾ ਜਜ਼ਬਾ ਹੈ ਵੇ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਜੀ ਜੀ ਹੈ ਜੀ ਇਹ ਜਾਂਦੇ ਹੋ ਤੇ ਮੈਨੂੰ ਇਹ ਦੱਸੋ ਕਿ ਤੁਹਾਡੇ ਤੇ ਇਸ ਟਾਈਮ ਕ੍ਰਾਈਸਿਸ ਹੈ ਹਾਂਜੀ ਡਾਊਨਫਾਲ ਹੈ ਮੇਰੇ ਹਿਸਾਬ ਨਾਲ ਜੀ ਤੁਹਾਡੇ ਵਾਸਤੇ ਕਿਸੇ ਨੇ ਖੈਰ ਸਗਲ ਦਾ ਜਜ਼ਬਾ ਜ਼ਾਹਿਰ ਕੀਤਾ ਵੇ ਕਿਸੇ ਭੈਣ ਭਰਾ ਨੇ ਕਿਸੇ ਰਿਸ਼ਤੇਦਾਰ ਨੇ ਕਿਸੇ ਐਕਟਰ ਨੇ ਕਾਫੀ ਦੋਸਤਾਂ ਨੇ ਕੀਤਾ ਫਿਆਰ ਅੱਛਾ ਮਾਸ਼ਾਅੱਲਾ ਮਾਸ਼ਾਅੱਲਾ ਕਾਫੀ ਦੋਸਤਾਂ ਨੇ ਕੀਤਾ ਹੁਣ ਪਰਦੇ ਚ ਨਹੀਂ ਠੀਕ ਹੈ ਠੀਕ ਹੈ ਪਰਦੇ ਰਹਿਣ ਦਿਓ ਠੀਕ ਹੈ ਮੈਂ ਇਹ ਕੀਤਾ ਖਿਆਲ ਝੂਠ ਕਿਉਂ ਬੋਲੀ ਵਾਹ ਵਾਹ ਵੈਰੀ ਗੁੱਡ ਲੇਕਿਨ ਕੱਦ ਤੱਕ ਕੋਈ ਕਰਦਾ ਜੀ ਐਸਾ ਤੁਸੀਂ ਮੈਨੂੰ ਕਹਤਾ ਯਾਰ ਤੈਨੂੰ ਆ ਰਿਹਾ 3000 ਰੁਪਿਆ ਪਰ ਕਹ ਯਾਰ ਤੈਨੂੰ ਆ ਰਿਹਾ 4000 ਅੱਛਾ ਦੋ ਚਾਰ ਵਾਰੀ ਆ ਗਏ ਤੇ 3 ਮਹੀਨਿਆਂ ਚ ਪੈਸੇ ਕੀ ਕਰਦੇ ਨੇ ਕਿਸੇ ਨੂੰ ਵੀ ਮੈਂ ਨਹੀਂ ਮੇਰੀ ਜਗ੍ਹਾ ਕਿੰਨੇ ਜਿਹੜੇ ਫਨਕਾਰ ਐਸੇ ਹਾਲਾਤ ਚ ਬੈਠੇ ਨੇ ਜਿਨ੍ਹਾਂ ਕੋਲ ਨਹੀਂ ਮਸਲੇ ਹੁੰਦੇ ਸਿਰਫ ਕਾਰਟ ਲੜਾਈਆਂ ਸ਼ੁਰੂ ਹੋ ਗਈਆਂ ਫੈਸਲੇ ਝਗੜੇ ਦਿਓ ਮੈਂ ਬੱਚਾ ਚੜ ਕੇ ਚੱਲੀ ਆ ਮੈਂ ਨਹੀਂ ਚੱਲੀ ਆ ਉਹ ਚੱਲੀ ਆ ਹੋਰ ਤਾਂ ਪੁਰਾਣੀਆਂ ਸਨ ਸਾਡੀਆਂ ਮਾਵਾਂ ਜਿਹੜੀਆਂ ਗੁਜ਼ਾਰਾ ਕਰ ਜਾਂਦੀਆਂ ਸਨ ਹਰ ਹਾਲਾਤ 'ਚ ਅੱਜ ਦੀ ਔਰਤ ਨੂੰ ਜ਼ਰੂਰਤਾਂ ਜ਼ਿੰਦਗੀ ਘਰ 'ਚ ਪੂਰੀ ਨਾ ਮਿਲੇ ਉਹ ਤਾਂ ਨਹੀਂ ਚੱਲਦਾ ਨਾਜ਼ਰੀਨ ਮੈਂ ਉਹਨਾਂ ਲੋਕਾਂ ਦਾ ਮਸ਼ਕੂਰ ਹਾਂ ਜਿਨ੍ਹਾਂ ਦਾ ਇਹਨਾਂ ਨਾਂ ਨਹੀਂ ਲਿਆ ਜਿਨ੍ਹਾਂ ਨੇ ਵੀ ਇਹਨਾਂ ਨਾਲ ਤਾਮਲ ਕੀਤਾ ਇਹ ਕੋਈ ਬੁਰੀ ਗੱਲ ਨਹੀਂ ਮਸਲਨ ਦੀਵਾਨਾ ਸਾਹਿਬ ਕਹਿੰਦੇ ਯਾਰ ਮੈਨੂੰ ਇਹਦੀ ਗੱਲ ਨਹੀਂ ਸੀ ਕਰਨੀ ਚਾਹੀਦੀ ਜਾਂ ਕੋਈ ਬੰਦਾ ਕਹੇ ਯਾਰ ਇਹਨਾਂ ਨੇ ਆ ਕੇ ਕਿਉਂ ਇਸ ਤਰ੍ਹਾਂ ਚੈਨਲ 'ਤੇ ਗੱਲ ਕੀਤੀ ਇਹ ਕੋਈ ਐਸੀ ਗੱਲ ਨਹੀਂ ਅਗਰ ਕਿਸੇ ਬੰਦੇ ਨੇ ਇਹਨਾਂ ਦੀ ਹੈਲਪ ਕੀਤੀ ਹੈ ਤੇ ਉਹਦਾ ਫਰਜ਼ ਹੈ ਵੈਸੇ ਵੀ ਜਿਹੜਾ ਮਾਲ ਮੇਰੇ ਕੋਲ ਹੈ ਮੇਰੀ ਮਲਕੀਅਤ ਨਹੀਂ ਹੈਗਾ ਇਹ ਮੇਰੀ ਜ਼ਰੂਰਤ ਹੈ ਮੇਰੀ ਜ਼ਰੂਰਤ ਪੂਰੀ ਹੋ ਜਾਵੇ ਤੇ ਮੈਂ ਫਿਰ ਦੂਜਿਆਂ ਦੀ ਜ਼ਰੂਰਤਾਂ ਪੂਰੀਆਂ ਕਰਾਂ ਹੈ ਜੀ ਅੱਲਾਹ ਤਾਲਾ ਕੋਲੋਂ ਜਦੋਂ ਨਬੀ ਪਾਕ ਸੱਲ੍ਹਾ ਸਭ ਲੋਕ ਆ ਕੇ ਪੁੱਛਦੇ ਹਨ ਨਾ ਕਿ ਜੀ ਦੱਸੋ ਅਸੀਂ ਕਿਵੇਂ ਖਰਚ ਕਰੀਏ ਕਿੱਥੋਂ ਖਰਚ ਕਰੀਏ ਕਿਤੇ ਕਿਤੇ ਖਰਚ ਕਰੀਏ ਤੇ ਨਬੀ ਸੱਲ੍ਹਾ ਨੇ ਅੱਲਾਹ ਨੂੰ ਪੁੱਛਿਆ ਤੋ ਅੱਲਾਹ ਤਾਲਾ ਨੇ ਕਿਹਾ ਕਿ ਬਈ ਖਰਚ ਕਰੋ ਆਪਣੇ ਉੱਪਰ ਜਿੰਨਾ ਕਰ ਸਕੋ ਔਰ ਜੋ ਬਚ ਜਾਏ ਉਹ ਦੂਸਰੇ ਉੱਪਰ ਖਰਚ ਕਰੋ ਤੇ ਦਿਲ ਦੀਆਂ ਗੱਲਾਂ ਦਾ ਮਤਲਬ ਇਹ ਵੇ ਕਿ ਜੋ ਇਹਨਾਂ ਦੇ ਦਿਲ ਦੇ ਵਿੱਚ ਗੱਲ ਸੀ ਇਹਨਾਂ ਨੇ ਕਰ ਦਿੱਤੀ ਕਿ ਬਈ ਮੈਂ ਜ਼ਿੰਦਗੀ ਇਸ ਤਰ੍ਹਾਂ ਗੁਜ਼ਾਰੀ ਇਸ ਤਰ੍ਹਾਂ ਨਹੀਂ ਸੰਭਾਲ ਸਕਿਆ ਔਰ ਇਸ ਦੌਰ ਦੇ ਵਿੱਚ ਕੁਝ ਲੋਕਾਂ ਨੇ ਇਹਨਾਂ ਨਾਲ ਤਾਮਨ ਕੀਤਾ ਤੇ ਇਹ ਵੀ ਗੱਲ ਕੋਈ ਐਸੀ ਗੱਲ ਨਹੀਂ ਮੈਂ ਵੀ ਇਸੇ ਹੀ ਸ਼ੋਬੇ ਦਾ ਇਸੇ ਫੀਲਡ ਦਾ ਇਸੇ ਮੁਲਕ ਦਾ ਬੰਦਾ ਹਾਂ ਅਗਰ ਮੇਰੀ ਹਸੀਅਤ ਹੈ ਕਿ ਮੈਂ ਕਿਸੇ ਦੀ ਮਦਦ ਕਰ ਸਕਾਂ ਤੇ ਉਹਦੇ ਵਿੱਚ ਇਹ ਨਹੀਂ ਆ ਕਿ ਮੈਂ ਇੱਕ ਵਾਰੀ ਕਰ ਦਿੱਤੀ ਦੋ ਵਾਰੀ ਕਰ ਦਿੱਤੀ ਤਿੰਨ ਵਾਰੀ ਕਰ ਦਿੱਤੀ ਕੋਈ ਐਸੀ ਗੱਲ ਨਹੀਂ ਅਗਰ ਅੱਗੋਂ ਮੇਰੀ ਇਹ ਹਸੀਅਤ ਨਹੀਂ ਹੈਗੀ
ਕਿ ਮੈਂ ਕਿਸੇ ਸਾਥੀ ਨੂੰ ਕਿਸੇ ਸੱਜਣ ਨੂੰ ਫੋਨ ਕਰਕੇ ਕਹਿ ਸਕਣਾ ਕਿ ਯਾਰ ਮੇਰੇ ਇੱਕ ਮਿਲਣ ਵਾਲੇ ਨੇ ਤੇ ਉਹਨਾਂ ਦੀ ਹੈਲਪ ਕਰ ਰਹੀ ਹੈ ਹਾਂਜੀ ਤੇ ਉਹਨਾਂ ਦਾ ਨਾਮ ਮੈਂ ਸਿਗਰ ਰਾਜ ਰੱਖਾਂਗਾ ਤੇ ਉਹਦੀ ਹੈਲਪ ਕਰਨੀ ਹੈ ਤੇ ਸਭ ਨੂੰ ਹੈਲਪ ਕਰਨੀ ਚਾਹੀਦੀ ਹੈ ਇੱਕ ਹੋਰ ਗੱਲ ਜਿਹਦੀ ਕਿ ਅਕਸਰ ਲੋਕ ਮੇਰੇ ਕੋਲ ਪੁੱਛਦੇ ਨੇ ਉਹ ਕਹਿੰਦੇ ਨੇ ਭਾਅ ਜੀ ਜ਼ਕਾਤ ਕਿਸੇ ਨੂੰ ਦੱਸ ਕੇ ਦੇਣੀ ਚਾਹੀਦੀ ਬਿਲਕੁਲ ਨਹੀਂ ਅਗਰ ਕੋਈ ਬੰਦਾ ਡਿਜ਼ਰਵ ਕਰਦਾ ਵੇ ਤੇ ਉਹਦੀ ਇੱਜ਼ਤ ਨਫਸ ਦੀ ਫਰਕ ਹੁੰਦਾ ਵੇ ਤੇ ਉਹਨੂੰ ਬਿਲਕੁਲ ਨਾ ਦੱਸੋ ਕਿਉਂਕਿ ਸਾਡੇ ਜਿੰਨੇ ਵੀ ਕੰਮ ਨੇ ਉਹ ਸਾਰੇ ਕਿਹਦੇ ਵਾਸਤੇ ਨੇ ਅੱਲਾਹ ਵਾਸਤੇ ਅੱਲਾਹ ਤੇ ਵੇਖ ਰਿਹਾ ਨਾ ਬਾਕੀ ਜਿੰਨੇ ਕੰਮ ਨੇ ਉਹ ਸਾਰੇ ਨੇ ਸ਼ੋਭਦਾਬਾਜ਼ੀ ਸ਼ੋਭਦਾਬਾਜ਼ੀ ਹੈ ਕਿ ਲਓ ਜੀ ਮੈਂ ਇਹਨੂੰ ਇਹ ਦੇ ਰਿਹਾ ਇਹ ਕਰ ਰਿਹਾ ਉਹ ਕਰ ਰਿਹਾ ਇਹ ਇਹਦੇ ਵਿੱਚ ਕੋਈ ਆਰ ਨਹੀਂ ਕੋਈ ਸ਼ਰਮ ਨਹੀਂ ਕੋਈ ਕੁਛ ਨਹੀਂ ਇਸੇ ਗੱਲ ਪਿੱਛੇ ਸਾਡੇ ਬੇਸ਼ੁਮਾਰ ਭੈਣਾਂ ਭਰਾ ਰਿਸ਼ਤੇਦਾਰ ਸਾਥੀ ਵਿਚਾਰੇ ਪਰੇਸ਼ਾਨੀ ਦੇ ਸ਼ਿਕਾਰ ਹੋ ਜਾਂਦੇ ਨੇ ਅਤੇ ਅਸੀਂ ਇਸ ਚੱਕਰ ਦਿੰਦੇ ਹਾਂ ਕਿ ਯਾਰ ਇਹਨੂੰ ਜ਼ਕਾਤ ਦੇਣੀ ਸੀ ਅਤੇ ਇਹਨੂੰ ਕਹਿ ਦਿੰਦੇ ਹਾਂ ਕਿ ਭਾਅ ਜੀ ਆ ਜ਼ਕਾਤ ਦੇ ਵਾਲਾ ਕਹਿੰਦਾ ਭਾਅ ਜੀ ਮੈਂ ਜ਼ਕਾਤ ਨਹੀਂ ਲੈਣਾ ਹਾਲਾਂ ਲੱਗ ਰਹੀ ਹੁੰਦੀ ਹੈ ਹਾਲਾਂ ਲੱਗ ਰਹੀ ਹੁੰਦੀ ਹੈ ਇੱਕ ਬੰਦਾ ਲੱਖ ਰੁਪਇਆ ਮਹੀਨਾ ਤਨਖਾਹ ਲੈਂਦਾ ਔਰ ਉਹਦਾ ਖਰਚਾ ਜਾਇਜ਼ 1.5 ਲੱਖ ਰੁਪਈਆ ਅਤੇ ਜ਼ਕਾਤ ਉਹ ਵੀ ਲੈ ਸਕਦਾ ਇਹ ਜਿਹੜੀ ਅਸੀਂ ਗੱਲ ਇਹ ਕਲੀਅਰ ਕਰ ਦਈਏ ਕਿ ਬਈ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ ਅਤੇ ਵੈਸੇ ਵੀ ਇਹ ਜ਼ਕਾਤ ਤਾਂ ਅੱਲਾਹ ਦਾ ਹੁਕਮ ਹੈ ਜ਼ਕਾਤ ਅੱਲਾਹ ਦਾ ਹੁਕਮ ਹੈ ਬਈ ਤੁਹਾਡਾ ਮਾਲ ਪਾਕ ਹੁੰਦਾ ਵੇ ਜ਼ਕਾਤ ਤਾਂ ਦੇ ਦੇਣੀ ਹੈ ਉਹ ਤਾਂ ਤੁਸੀਂ ਦੇਣੀ ਦੇਣੀ ਭਾਵੇਂ ਕਿਸੇ ਗੈਰ ਨੂੰ ਦਿਓ ਅਤੇ ਭਾਵੇਂ ਆਪਣੇ ਦਿਓ ਅਤੇ ਲੇਕਿਨ ਜਿਹੜਾ ਮਜ਼ੇਦਾਰ ਕੰਮ ਹੈ ਉਹ ਇਹ ਵੇ ਕਿ ਆਪਣੀ ਜੇਬ ਖਰਚ ਦੇ ਵਿੱਚੋਂ ਕਿਸੇ ਨੂੰ ਕੱਢ ਕੇ ਪੈਸੇ ਦੇ ਹਾਂਜੀ ਅਸਲ ਕੰਮ ਇਹ ਵੇ ਅਤੇ ਲਿਹਾਜ਼ਾ ਮੁਨੱਵਰ ਦੀਵਾਨਾ ਸਾਹਿਬ ਵੀ ਇਹੀ ਕਹਿਣਾ ਚਾਹੁੰਦੇ ਨੇ ਕਿ ਯਾਰ ਗੱਲ ਇਹ ਵੇ ਕਿ ਅਗਰ ਡਾਊਨਫਾਲ ਆਉਂਦਾ ਜਾਂ ਹਾਲਾਤ ਉੱਚੇ ਨੀਵੇਂ ਆਉਂਦੇ ਨੇ ਤੇ ਸਭ ਭੈਣਾਂ ਭਰਾਵਾਂ ਨੂੰ ਮਿਲ ਕੇ ਹੈਲਪ ਕਰਨੀ ਚਾਹੀਦੀ ਹੈ ਅਤੇ ਦੂਜੀ ਗੱਲ ਇਹ ਵੇ ਆਪਣਾ ਮੁਨੱਵਰ ਦੀਵਾਨਾ ਸਾਹਿਬ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਜ਼ਿੰਦਗੀ ਦੇ ਵਿੱਚ ਮਸਲ ਤੁਹਾਡੇ ਭੈਣਾਂ ਭਰਾ ਵੀ ਹੋਣ ਵਾਲਦਨ ਦੇ ਫੌਤ ਹੋ ਗਏ ਵਾਲਦਨ ਫੌਤ ਹੋ ਗਏ ਠੀਕ ਹੈ ਜੀ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਕਿ ਇਹ ਜਿਹੜੇ ਭੈਣਾਂ ਭਰਾ ਹੁੰਦੇ ਨੇ ਆਪਸ ਦੇ ਵਿੱਚ ਭੈਣਾਂ ਭਰਾ ਇਹ ਕਿੰਨਾ ਕੁ ਐਸੋਸੀਏਟ ਕਰਦੇ ਨੇ ਮੈਂ ਤੁਹਾਡੇ ਕੋਲ ਤਜਰਬਾ ਪੁੱਛਣਾ ਚਾਹੁੰਦਾ ਵਾਂ ਤੁਹਾਨੂੰ ਤੁਸੀਂ ਜਿਹੜੀ ਗੱਲ ਕਰਦੇ ਫਿਰ ਮੇਰੇ ਨਾਲ ਇਹ ਰਿਕਾਰਡਿੰਗ ਤੋਂ ਪਹਿਲੇ ਕਿ ਉਹ ਭੈਣਾਂ ਭਰਾਵਾਂ ਦੀ ਗੱਲ ਕਿ ਭਾਵੇਂ ਕਿੱਡਾ ਕੁ ਜਿੰਨਾ ਮਰਜ਼ੀ ਦਾਅਵੇਦਾਰ ਹੋਵੇ ਚਾਚਾ ਤਾਇਆ ਇਹ ਉਹ ਰਿਪੀਟ ਕਰੋ ਜ਼ਰਾ ਗੱਲ ਕੀ ਹਾਂ ਮੈਂ ਕਹਿ ਰਿਹਾ ਸਾਂ ਕਿ ਭਾਈ ਸਾਹਿਬ ਕਿੱਡੇ ਵੀ ਸਕੇ ਭਰਾ ਹੋਣ ਕੁਛ ਵੀ ਹੋਵੇ ਤਾਏ ਚਾਚੇ ਮਾਮੇ ਹੋਣ ਜਿਹੜੇ ਕਹਿਣ ਘਬਰਾਉਣਾ ਨਹੀਂ ਕੁਛ ਨਹੀਂ ਹੋਏਗਾ ਤੇਰੇ ਬੱਚੇ ਮੇਰੇ ਬੱਚੇ ਨੇ ਗੱਲ ਹੀ ਕੋਈ ਨਹੀਂ ਹੋਈ ਲੇਕਿਨ ਮੈਂ ਇਸ ਗੱਲ ਨੂੰ ਤਸਲੀਮ ਨਹੀਂ ਕਰਦਾ ਜੀ ਸਾਹਿਬ ਜਿਹਦੇ ਬੱਚੇ ਨੇ ਉਹਦੇ ਹੀ ਨੇ ਜਿਹਦੀ ਧੀ ਹੈ ਉਹਦੀ ਹੈ ਜਿਹਦੀ ਭੈਣ ਉਹਦੀ ਹੈ ਕੱਲ੍ਹ ਨੂੰ ਮੈਂ ਮਰ ਜਾਂਦਾ ਜਾਂ ਮੇਰੇ ਘਰ ਵਾਲੀ ਕੁਛ ਹੋ ਜਾਂਦਾ ਅੱਲਾ ਸਲਾਮਤ ਰੱਖੇ ਉਹਨਾਂ ਨੂੰ ਅਤੇ ਅੱਲਾ ਦੀ ਜ਼ਾਤ ਹੀ ਹੈਗੀ ਜੇ ਹੋਰ ਕੋਈ ਕਹੇ ਨਾ ਭੈਣ ਭਰਾ ਪੁੱਛ ਲਏਗਾ ਕਰ ਲਏਗਾ ਉਹ ਘਬਰਾਈ ਨਾ ਗੱਲ ਹੀ ਕੋਈ ਨਹੀਂ ਜੀ ਹਾਜੀ ਸਾਹਿਬ ਕਿਸੇ ਦੇ ਬੱਚਿਆਂ ਨੂੰ ਪੁੱਛਦਾ ਇਹ ਮੈਂ ਇਸ ਘਰ ਜਿੰਨੀਆਂ ਮੇਰੀਆਂ ਧੀਆਂ ਭੈਣਾਂ ਘਰ 'ਚ ਵਸਣ ਰਹੀਆਂ ਨੇ ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗਾ ਆਪਣੇ ਖਾਵਦਾਂ ਨਾਲ ਲੜੋ ਜਿੰਨਾ ਕੁ ਤੁਹਾਡਾ ਬਜਟ ਹੈ ਸਿਸਟਮ ਹੈ ਉਹਦੇ 'ਚ ਲਾਈਫ ਗੁਜ਼ਾਰੋ ਆਪਣੀ ਉਹਦੇ ਵਿੱਚ ਰਹਿ ਕੇ ਰਹੋਗੇ ਅਦਾਰੇ 'ਚ ਤਾਂ ਝਗੜਾ ਨਹੀਂ ਹੋਏਗਾ ਬੱਚੇ ਛੱਡ ਕੇ ਕਿਤੇ ਨਾ ਜਾਣਾ ਬੱਚੇ ਸਿਰਫ ਮਾਂ ਸੰਭਾਲ ਸਕਦੇ ਹੈ ਤਬਾਹ ਉਹ ਬਰਬਾਦ ਹੋ ਜਾਣਗੇ ਅਤੇ ਦਿਲ ਦੀਆਂ ਗੱਲਾਂ ਤਾਂ ਇਹੀ ਨੇ ਹਾਜੀ ਸਾਹਿਬ ਇਸ ਤੋਂ ਇਲਾਵਾ ਹੋਰ ਕਿਹੜੀਆਂ ਜੀ ਮੈਂ ਤਾਂ ਇਹੀ ਕਹਾਂਗਾ ਜੀ ਲਓ ਜੀ ਮੈਨੂੰ ਲੱਗਦਾ ਹੈ ਕਿ ਦੀਵਾਨਾ ਸਾਹਿਬ ਨੇ ਆਪਣੇ ਦਿਲ ਦੀ ਗੱਲ ਕਰ ਦਿੱਤੀ ਹੈ ਅਤੇ ਇਹ ਸਾਨੂੰ ਸਾਰਿਆਂ ਨੂੰ ਇਹ ਪੈਗਾਮ ਦੇਣਾ ਚਾਹੁੰਦੇ ਨੇ ਕਿ ਘਰਾਂ ਵਿੱਚ ਲੜਾਈ ਝਗੜੇ ਖਤਮ ਕਰ ਦਿਓ ਯਾਨੀ ਇਹਦੇ ਨਾਲ ਇੱਕ ਤਾਂ ਬਦਮਜ਼ਗੀ ਹੁੰਦੀ ਹੈ ਅਤੇ ਦੂਜਾ ਬੰਦੇ ਦਾ ਸਰਵਾਈਵਲ ਨਹੀਂ ਹੁੰਦਾ ਨਾ ਸਿਹਤ ਵੱਲੋਂ ਨਾ ਕਾਰੋਬਾਰ ਵੱਲੋਂ ਹਰ ਵੇਲੇ ਖਿੱਚ ਖਿੱਚ ਦਿੰਦੀ ਹੈ ਇੱਕ ਦੂਜੇ ਨਾਲ ਤਾਮਨ ਕਰੀਏ ਬੱਚੇ ਵੀ ਤਾਮਨ ਕਰਨ ਵਾਲਦੈਨ ਵੀ ਤਾਮਨ ਕਰਨ ਕਿਉਂਕਿ ਜ਼ਿੰਦਗੀ ਬੜੀ ਥੋੜ੍ਹੀ ਯਕੀਨ ਕਰੋ ਕੋਈ ਪਤਾ ਨਹੀਂ ਕਿਹੜੇ ਵੇਲੇ ਬੱਤੀ ਬੁੱਝ ਜਾਏ ਔਰ ਬੰਦਾ ਦੁਨੀਆ ਤੋਂ ਤੁਰ ਜਾਵੇ ਅਤੇ ਫਿਰ ਕੀ ਹੁੰਦਾ ਵੇ ਬੰਦਾ ਗੱਲਾਂ ਤਾਂ ਬੜੀਆਂ ਕਰਦਾ ਵੇ ਦੇਖੋ ਨਾ ਅਸੀਂ ਗੱਲਾਂ ਕਰਦੇ ਹਾਂ ਪੰਜਾਬੀ ਦੀ ਇੱਕ ਮਿਸਾਲ ਹੈ ਕਿ ਜਿਉਂਦਿਆਂ ਨੂੰ ਡਾਂਗਾਂ ਅਤੇ ਮੋਇਆਂ ਨੂੰ ਬੰਗ ਜਦੋਂ ਬੰਦਾ ਮਰ ਜਾਂਦਾ ਬੜਾ ਚੰਗਾ ਸੀ ਐਂ ਜੋ ਨਹੀਂ ਖੁਦਾ ਦੀ ਕਸਮ ਮੈਂ ਸਭ ਨੂੰ ਕਹਿੰਦਾ ਹੁੰਦਾ ਕਿ ਯਾਰ ਨਾ ਕਰਿਆ ਕਰੋ ਇਸ ਤਰ੍ਹਾਂ ਝੂਠ ਨਾ ਬੋਲਿਆ ਕਰੋ ਅਜੇ ਤੁਹਾਡੀ ਗੱਲ ਰੋਕ ਰਿਹਾ ਜੀ ਸਾਹਿਬ ਸਾਡੇ ਅਕਸਰ ਨਾਲ ਫੀਲਡ 'ਚ ਵੀ ਬੜਾ ਕਹਿੰਦੇ ਬੇਸ਼ਮਾਰ ਫਨਕਾਰ ਨੇ ਅੱਛੀ ਗੱਲ ਕਰਨ ਵਾਲੇ ਮੈਂ ਅਕਸਰ ਯਾਰ ਬੜੀ ਚੰਗੀ ਗੱਲ ਕਰਦਾ ਉਹ ਵਖੀਆਂ ਤੋੜਾ ਦਿੰਦਾ ਸੀ ਬਿਲਕੁਲ ਉਹ ਮਰੋ ਜੋ ਜ਼ਿੰਦਾ ਸੀ ਉਦੋਂ ਵੀ ਤੁਸੀਂ ਪੁੱਛ ਲੈਣਾ ਸੀ ਤੇ ਇਸ ਲਈ ਦਿਲ ਦੀਆਂ ਗੱਲਾਂ ਇਹੀ ਨੇ ਉਹ ਗਾਣਾ ਤੁਸੀਂ ਸੁਣਿਆ
ਆਪਣਾ ਦਿਲ ਦਾ ਮਾਮਲਾ ਮੈਂ ਅੱਜ ਸਭ ਕਹਿੰਦਾ ਢਿੱਡ ਦਾ ਮਾਮਲਾ ਦੀਵਾਨਾ ਸਾਹਿਬ ਨੇ ਬੜੀਆਂ ਅੱਛੀਆਂ ਗੱਲਾਂ ਕੀਤੀਆਂ ਨੇ ਜਾਂਦਿਆਂ ਜਾਂਦਿਆਂ ਅਸੀਂ ਇੱਕ ਸ਼ੇਰ ਤੁਹਾਨੂੰ ਸੁਣਾਵਾਂਗੇ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਇੰਝ ਗੁਜ਼ਾਰੀਏ ਜਿਵੇਂ ਅਸੀਂ ਹੈ ਹੀ ਨਹੀਂ ਅੱਲਾਹ ਦੇ ਨਬੀ ਪਾਕ ਪੈਗੰਬਰ ਸੱਲੱਲਾਹੁ ਅਲੈਹਿ ਵਸੱਲਮ ਦੀ ਹਦੀਸ ਸ਼ਰੀਫ ਜਿਹੜਾ ਮੂੰਹ ਹੈ ਮੂੰਹ ਤੂੰ ਕਬਲਾ ਅੰਤ ਮੂਤ ਹੈ ਜੀ ਮਰ ਜਾਓ ਮਰਨੇ ਸੇ ਪਹਿਲੇ ਮੂੰਹ ਤੂੰ ਕਬਲਾ ਅੰਤ ਮੂਤ ਯਾਨੀ ਮਰ ਜਾਓ ਮਰਨੇ ਸੇ ਪਹਿਲੇ ਯਾਨੀ ਇੰਝ ਨਹੀਂ ਗੁਜ਼ਾਰਾ ਵੀ ਜੇ ਦੁਨੀਆਂ 'ਤੇ ਹੈ ਨਹੀਂ ਤੇ ਨਾ ਗਿਲੇ ਹੋਣਗੇ ਨਾ ਸ਼ਿਕਵੇ ਹੋਣਗੇ ਨਾ ਲੜਾਈਆਂ ਹੋਣਗੀਆਂ ਸਬਰ ਹੋਏਗਾ ਅਤੇ ਸ਼ੁਕਰ ਹੋਏਗਾ ਇੱਕ ਦਿਨ ਚੱਲੇਗੀ ਜੰਜ ਜ਼ਰੂਰ ਤੇਰੀ ਉਸ ਜੰਜ ਵਿੱਚ ਨਹੀਂ ਤੂੰ ਹੋਣਾ ਸੇਰਾ ਬੰਨਿਆ ਮੱਥੇ 'ਤੇ ਪਾਸੇ 'ਤੇ ਮੂੰਹ ਹੋਣਾ ਬਸ ਮਰ ਗਏ ਨਾਜ਼ਰੀਨ ਬੜਾ ਆਪਣਾ ਦਿਲ ਦੀਆਂ ਗੱਲਾਂ 'ਚ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਦੀਵਾਨਾ ਸਾਹਿਬ ਦਾ ਅੱਲਾਹ ਤਾਲਾ ਉਹਨਾਂ ਨੂੰ ਜ਼ਿੰਦਗੀ ਤੋਂ ਦੂਸਰੀ ਦੇਣ ਦੀਆਂ ਪਰੇਸ਼ਾਨੀਆਂ ਦੂਰ ਕਰੇ ਸਭ ਦੀਆਂ ਪਰੇਸ਼ਾਨੀਆਂ ਦੂਰ ਕਰੇ ਅਤੇ ਜੇ ਸਾਡਾ ਪ੍ਰੋਗਰਾਮ ਤੁਹਾਨੂੰ ਪਸੰਦ ਆਵੇ ਜਾਂ ਨਾ ਆਵੇ ਇਹਨੂੰ ਸਬਸਕ੍ਰਾਈਬ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਸਲਾਮੁਅਲੈਕੁਮ ਜੀ ਇਹ ਚੈਨਲ ਦੇਖੋ ਭੈਣਾਂ ਸਾਡੀਆਂ ਮਾਵਾਂ ਸਭ ਬਹੁਤ ਅੱਛਾ ਹੈ ਯੂਟਿਊਬ 'ਤੇ ਚੈਨਲ ਚੱਲ ਰਹੇ ਆ ਇਹਨੂੰ ਹੋਰ ਨਾਲ ਦੇਖੋ ਤਾਂ ਕਿ ਆਪਣੀ ਸਿਹਤ ਹੋਵੇ ਦਿਲ ਦਰਿਆ ਸਮੁੰਦਰੋਂ ਡੂੰ